Okay, welcome after the break. You're watching UK Bhangra Culture with me, Sukhi, Bart, and with me today is one of my dream bands, one of my heroes in my life where music is concerned, and it's Premi. So, buddy, thank you. Actually, the break was quite good, wasn't it? Yeah, it was very nice. Break was. We had a good time. Very nice. You got a special smile. Actually, Paji, hone Jassi Paji, hone India to आए साढ़े लिए पूजा लेके आए India तो that was really good. Paji, India दी चीज़ दा स्वाद ही बड़ा. बखरा ही होता नहीं. है ना, really nice. तुसी airport थाने कितना पूजा कराया? नहीं वैसे मैं एयरपोर्ट ते काम करना है इस करके फिर सिक्योरिटी दे ਵਿੱਚ ਸਾਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ ਔਰ ਹੋਰ ਤੁਹਾਡੇ ਨਾਲ 에어ਪੋਰਟ ਤੇ ਕੌਣ ਇੱਕ ਹੋਰ ਫੇਮਸ ਸਿੰਗਰ ਵੀ ਕੰਮ ਕਰਦੇ ਤੁਹਾਡੇ ਨਾਲ 에어ਪੋਰਟ ਤੇ ਤੁਸੀਂ ਗੱਲ ਕਰਦੇ ਸੀਗੇ ਉਹ ਸਾਡੇ ਕੁਮਾਰ ਭਾਜੀ ਹੀਰਾ ਵਾਲੇ ਹਾਂਜੀ ਦੈਟਸ ਰੀਲੀ ਨਾਈਸ ਇਜ਼ ਨਹੀਂ ਆਪਾਂ ਇਹ ਭਾਈਚਾਰੇ ਦੀ ਗੱਲ ਕਰਦੇ ਸੀ ਜਿੱਦਾਂ ਵੀ ਤੁਸੀਂ ਜਿੱਦਾਂ ਕਿਹਾ ਵੀ ਯੂ نو ਜਾਜ਼ੀ ਬੀ ਹੋਣੀ ਜਸ਼ਿੰਦਰ ਤੁਹਾਨੂੰ ਕਿੰਨਾ ਮਾਣ ਦਿੰਦੇ ਆ ਜਾਂ ਤੁਸੀਂ ਸਰਦਾਰ ਗਿੱਲ ਜੀ ਹੋਣੀ ਇਟਸ ਨਾਈਸ ਟੂ ਹੈਵ ਦਾ ਭਾਈਚਾਰਾ ਦੇਖੋ ਅਸੀਂ ਮਤਲਬ ਸ਼ੁਰੂ ਤੋਂ ਜਦੋਂ ਦਾ ਵੀ ਅਸੀਂ ਬੈਂਡ ਸ਼ੁਰੂ ਕੀਤਾ ਅਸੀਂ ਸਾਰੇ ਮਤਲਬ ਇਹ ਨਹੀਂ ਅਸੀਂ ਕਹਿੰਦੇ ਵੀ ਮਤਲਬ ਕਿਉਂਕਿ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ ਅਸੀਂ ਨਾਲ ਦੀ ਨਾਲ ਅਸੀਂ ਮਿਹਨਤ ਵੀ ਕੀਤੀ ਆਪਣਾ 뮤직 ਲਾਈਵ ਵੀ ਰੱਖੇ ਤੇ ਘਰ ਦਾ ਵੀ ਨਾਲ ਦੀ ਨਾਲ ਜੋ ਵੀ ਕੰਮ ਵੀ ਨਾਲ ਰੱਖਿਆ ਕੋਈ ਐਸੀ ਗੱਲ ਨਹੀਂ ਮਤਲਬ ਪਰਮਾਤਮਾ ਦੀ ਬਹੁਤ ਮਿਹਰ ਆ ਇਸ ਕਰਕੇ ਮਤਲਬ ਅਜੇ ਤੱਕ ਅਸੀਂ ਮਤਲਬ ਆਪਣਾ ਦੋਨੇ ਕੰਮ ਕਰੀ ਜਾ ਰਹੇ ਹਾਂ ਜੀ ਠੀਕ ਹੈ ਨਾ ਤੇ ਇਹ ਨਹੀਂ ਹੈਗਾ ਕਿਉਂਕਿ ਸਾਨੂੰ ਬੜੀਆਂ ਆਫਰ ਆਈਆਂ ਨੇ ਮਤਲਬ ਵੀ ਤੁਸੀਂ ਕੰਮ ਛੱਡ ਕੇ ਇੱਥੇ ਆ ਜਾਓ ਸਾਡੇ ਕੋਲ ਆ ਜਾਓ ਇਦਾਂ ਆ ਜਾਓ ਇੰਡੀਆ ਇਹਨਾਂ ਨੂੰ ਪਤਾ ਕਿ ਕੈਨੇਡਾ 'ਚ ਵੀ ਕਈਆਂ ਨੇ ਸਾਨੂੰ ਮਤਲਬ ਆਫਰ ਦਿੱਤੀ ਇਦਾਂ ਦਾ ਪਰ ਸਾਨੂੰ ਪਤਾ ਕਿ ਵੀ ਇਹ ਪਰ ਹੁਣ ਅਸੀਂ ਫੈਮਿਲੀ ਸਾਰੇ ਫੈਮਿਲੀ ਵਾਲੇ ਆ ਫੈਮਿਲੀ ਛੱਡ ਕੇ ਜਾਣਾ ਕਿਤੇ ਬਹੁਤ ਖਾਇਆ ਪਰ ਪ੍ਰੇਮੀ ਭਾਜੀ ਮੈਂ ਇਹ ਪੁੱਛਣਾ ਚਾਹੁੰਦਾ ਸੀ ਕਿ ਕਈ ਇੱਥੋਂ ਬੈਂਡ ਗਏ ਇੰਡੀਆ ਦੇ ਵਿੱਚ ਸੈਟਲ ਹੋਣ ਵਾਸਤੇ ਔਰ ਮੇਬੀ ਉਹਨਾਂ ਦਾ ਨਵੇਂ ਉੱਥੇ ਸਿਸਟਮ ਬਣਿਆ ਕੰਮ ਨਹੀਂ ਬਣਿਆ ਸ਼ਾਇਦ ਫੈਮਿਲੀ ਤੌਰ ਤੇ ਜਾਂ ਕਿ ਉਹ ਇੰਡੀਆ ਦੇ ਉਹਨਾਂ ਨੂੰ ਨਹੀਂ ਪਸੰਦ ਆਏ ਤੁਸੀਂ ਨੇ ਇਹ ਕੋਸ਼ਿਸ਼ ਕੀਤੀ ਕਿ ਇੰਡੀਆ ਜਾ ਕੇ ਅਸੀਂ ਪ੍ਰੋਗਰਾਮ ਲਾਈਏ ਅਸੀਂ ਉਦਾਂ ਵੀ ਪ੍ਰੋਗਰਾਮ ਅਸੀਂ ਵੀ ਲਾਈਦੇ ਜਾਂ ਕਦੀ ਜਾਈਦਾ ਉੱਥੇ ਸਾਨੂੰ ਵੀ ਆਫਰ ਆ ਜਾਂਦੀ ਕਿ ਜਾਂ ਆਏ ਤਾਂ ਸ਼ੋਅ ਕਰ ਜਾਓ ਪਰ ਸਾਡੀਆਂ ਹੁਣ ਪਰਿਵਾਰ ਇੱਥੇ ਆ ਸਾਡਾ ਰਹਿਣਾ ਸਾਰਾ ਇੱਥੇ ਆ ਬੱਚੇ ਸਾਰੇ ਇੱਥੇ ਆ ਸਾਡੀ ਫੈਮਿਲੀ ਕੈਨੇਡਾ ਵਿੱਚ ਆ ਅਮਰੀਕਾ 'ਚ ਆ ਉਧਰ ਹੁਣ ਬੱਚਿਆਂ ਦੇ ਕੰਮ ਵਿਆਹ ਹੋ ਰਹੇ ਆ ਕਈਆਂ ਦੇ ਤਾਂ ਵਿਆਹ ਜਾਣਾ ਪੈਣਾ ਕਦੀ ਇੱਧਰ ਕਰ ਲਓ ਕਿ ਨਾਨਕੀ ਛੱਕਦੇ ਰਹੋ ਕਿਸੇ ਨੂੰ ਨਾਲੇ ਮਤਲਬ ਉਸ ਟਾਈਮ ਤੇ ਤਾਂ ਸਾਨੂੰ ਟਾਈਮ ਹੀ ਨਹੀਂ ਮਿਲਿਆ ਉੱਥੇ ਸੋਚਣ ਦਾ ਕਿਉਂਕਿ ਇੱਥੇ ਇੰਨੇ ਬਿਜ਼ੀ ਸੀ ਕਿਉਂਕਿ ਫਰਾਈਡੇ ਤੋਂ ਸ਼ੋਅ ਮਤਲਬ ਸ਼ੁਰੂ ਹੋ ਜਾਂਦੇ ਸੀ ਮੰਡੇ ਤੱਕ ਸ਼ੋਅ 3 4 5 ਵੀਕਐਂਡ ਤੇ ਸ਼ੋਅ ਕਦੇ ਮਤਲਬ ਸੋਚ ਹੀ ਨਹੀਂ ਸੀ ਕਿ ਮਤਲਬ ਇੰਡੀਆ ਦਾ ਈਵਨ ਕਿ ਤੁਸੀਂ ਇਹ ਦੇਖੋ ਕਿ ਸਾਡੀ ਮਲਟੀਟੋਨ ਕੰਪਨੀ ਨੇ ਪ੍ਰੇਮੀ ਗਰੁੱਪ ਦੀ ਇੱਕ ਐਲਬਮ ਵੀ ਮਤਲਬ ਇੰਡੀਆ ਦੇ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਮਤਲਬ ਸਾਡੇ ਗਾਣੇ ਹੋਏ ਲੋਕੀ ਚੰਡੀਗੜ੍ਹ ਦੇ ਵਿੱਚ ਸਾਡੇ ਗਾਣੇ 60 ਰੁਪਏ ਦੇ ਕੇ ਮਤਲਬ ਜਿਹੜੇ ਗਾਣੇ ਪਸੰਦ ਨੱਚ ਜੀ ਗੁੱਤ ਖੁੱਲ ਗਈ ਮੈਂ ਤੇਰੀ ਹੋ ਗਈ ਜਾਗੋ ਉਹ ਲੈ ਕੇ ਭਰਾ ਕੇ ਆਪਣੇ ਵਿਆਹਾਂ ਸ਼ਾਦੀਆਂ ਤੇ ਲਾਉਂਦੇ ਹੁੰਦੇ ਸੀ It's that time of the show where we're going to go over to Mandy and find out what she's been up to. Hi, I'm Mandy Mann. For the past few weeks, I've been investigating the issue of piracy and illegal downloading within the UK Bhangra music industry. So far, I've established that people have stopped buying music CDs and have instead turned to downloading their music for free. Don't really buy music CDs, just download music to be honest. I think everyone's like downloading nowadays anyway, not many people buying CDs, so... Illegal downloading has basically almost brought the industry to its knees. To find out more about the problem of piracy, I caught up with Trading Standards Enforcement Officer Mohammed Tariq and asked him what the trading standards are doing to combat piracy. As a Senior Trading Standards Enforcement Officer, my role and responsibility is to investigate any breaches of the Trademarks Act or the Copyright Act. This will basically investigate people supplying illegal DVDs and CDs, inspect premises and actually prosecute people. What are the trading standards doing to combat piracy? The Trading Standards Department has got provisions to enforce the Trademarks Act and the Copyright Designs and Patent Act. They also got a duty to enforce this and investigate any complaints that are received by the department. To what extent is the problem online? It's a major problem with downloading and file sharing. You get people downloading new releases and basically doing duplicate copies and selling them out to markets and sort of like stalls. What are the penalties for people who get caught illegally downloading? Basically, under the Trademarks Act or the Copyright Act, it's unlimited fine or up to 10 years imprisonment. It's quite serious, and in some cases, people have even been sent down, or their sort of assets been confiscated under the proceeds of crime. Can you give us any examples of raids that you've been on? We conduct major raids up and down the country. I myself conduct about 2-3 raids a week in places like sort of West London, Southall, Bradford, where the piracy is high. We've got some samples of stuff that we've seized down from London, and as you can see, these are the sort of stuff that we're picking up.
That's a genuine copy. Behind it is sort of an identical counterfeit copy. So this one's the original. Yeah, that's and correct. that one's the copy. Yeah, and what people tend to do is hide that one behind the original. When someone asks for it, they give them two prices, or sometimes in some cases they just sell them the counterfeit one for the full price. So you'll be seeing it like this. Like this, yeah. And then the man will hand you that one. Yep. And the more obvious ones are these ones where they're just in cellophane wrapping. These are often sold in car boot sales and market stores, and those are sort of more obvious that these are counterfeit copies. What obstacles are in the way of piracy being combated? Obstacle, basically, just sort of information. We get very limited information from the consumers or from the trade in relation to the big players. We get information at the local sort of corner shop selling pirated DVDs, but we're really after the big players that are heavily involved in this illegal activity. Cameron Ahmed of the biggest Asian music record label in the UK, Moviebox Records, supplied us with the following statement regarding the effects of piracy and illegal downloading on their business. The effect has been devastating for Moviebox and its subsidiary labels. Our overall investment on new products and acts has significantly decreased over the last few years. Previously, we had more room to take risks on releasing certain types of new projects or taking risks on new artists. Now there is absolutely no room for risk-taking on new products and acts, as too many bad decisions can be very detrimental to our future in the music business. We have always invested heavily into the business with high-end music videos and will continue in doing so with our different business models and international deals. But I can confirm that year on year things are becoming extremely difficult to operate openly for the benefit of artists and the industry as a whole. Without being specific, I can confirm that our overall sales of each product have gone down by more than 60%. And manufacturers for the last 3 years have also gone out of business each and every year. The quality and output of certain products have very much been affected, but I would limit this to the new artists and the more producer-driven albums. There have been significant budget decreases where artists have less money available, which affects the final output as they invest less into studios, vocalists and session musicians. However, on major artists like Sukhi and Jazzy B, I can confirm that their budgets are much higher because of their worldwide success, and their quality output has gone up as the videos and the whole package is of a very high quality. As far as combating piracy is concerned, we are members of the BPI and are regularly initiating raids against counterfeiters, but digital piracy needs major action from the government. I believe no sole label can tackle this. If it was possible, then the mainstream would have dealt with this problem a long time ago. As far as maintaining quality is concerned, I believe Moviebox has a very good reputation for its quality products and videos it produces. The more and more I learn about these problems, the more I feel we're heading towards a time where music will just become a free promotional tool. Next week, I'll be catching up with some music artists to get their take on the problems and to see if there is actually any good coming from the illegal downloading. Okay, the swinging session has started and I had to interrupt Premi Paji on that. Paji, so where did that come from? Where did the swinging of the mic come from? ਜਦੋਂ ਅਸੀਂ ਨਵੇਂ ਆਏ ਤੇ ਉਦੋਂ ਬਾਅਦ ਵਿੱਚ ਮੈਂ ਇੱਕ ਫਿਲਮ ਦੇਖੀ ਸੀ ਜੌਨ ਟਰਵੋਲਟਾ ਦੀ ਸੈਟਰਡੇ ਫੀਵਰ। Wow, okay. ਹਾਂਜੀ ਤੇ hence the shirt. ਉਹਨਾਂ ਦੀ ਸਾਰਾ ਕੁਝ ਇਦਾਂ ਹੁੰਦਾ ਸੀ ਬਈ ਚਿੱਟੇ ਸ਼ੂ Yeah. ਚਿੱਟਾ ਸਾਰਾ ਕੁਝ ਪੈਂਟ ਜੈਕਟ ਸਭ ਕੁਝ ਤੇ ਉਦੋਂ ਬਾਅਦ ਫਿਰ ਮੈਂ ਕਿਹਾ ਕਰਨਾ ਕੁਝ ਡਿਫਰੈਂਟ ਦੁਨੀਆ ਤੋਂ ਪੰਜਾਬੀ ਵਿੱਚ ਜੋ ਮਰਜ਼ੀ ਹੋ ਜਾਏ ਤੇ ਮੈਂ ਉਹ ਸਟਾਈਲ ਲਿਆਂਦਾ ਇੱਥੇ ਆਪਣੇ ਪੰਜਾਬੀ ਮਾਰਕੀਟ ਵਿੱਚ ਤੇ ਜਦੋਂ ਮੈਂ ਸੈੱਟ ਤੇ ਬਣਾਉਣਾ ਪਾਉਂਦਾ ਹੁੰਦਾ ਸੀਗਾ ਤੇ ਫਿਰ ਮੈਂ ਕਿਹਾ ਵੀ ਖੜ ਕੇ ਮਾਈਕ ਤੱਕ ਘੁਮਾਉਣਾ ਜਿੱਦਾਂ ਮਰਜ਼ੀ ਹੋ ਜਾਏ ਤੇ ਉਹ ਜਦੋਂ ਮੈਂ ਮਾਈਕ ਘੁਮਾਉਣਾ ਸ਼ੁਰੂ ਕੀਤਾ ਲੋਕੀ ਕਹਿੰਦੇ ਆਹ ਕੀ ਹੋ ਗਿਆ ਯਾਰ ਆਹ ਬੰਦਾ ਕਰਦਾ ਕੀ ਹੈ ਪਰ ਹੌਲੀ ਹੌਲੀ ਲੋਕਾਂ ਨੇ ਇੰਨਾ ਸਾਨੂੰ ਲਾਈਕ ਕਰਨਾ ਸ਼ੁਰੂ ਕਰਤਾ ਟ੍ਰੇਡਮਾਰਕ ਕਰਤਾ ਹਾਂਜੀ ਤੇ ਕਹਿੰਦੇ ਹੁੰਦੇ ਬਾਕੀ ਭਾਜੀ ਜੱਸੀ ਦਾ ਸਾਥ ਸਾਡੇ ਨਾਲ ਪਹਿਲਾਂ ਤੋਂ ਤੇ ਇਹਨਾਂ ਤੂੰ ਵੀ ਦੇ ਵੱਟ ਕੱਢੀ ਜਾਂਦੇ ਸੀ ਤੇ ਆਪਾਂ ਮਾਈਕ ਦੇ ਵੱਟ ਕੱਢਦੇ ਸੀ ਇੱਕ ਵਾਰੀ ਮੈਨੂੰ ਯਾਦ ਆ ਜੀ ਆ ਜਿਹੜਾ ਮੇਰੇ ਮੱਥੇ ਤੇ ਨਾ ਲੱਗਿਆ ਨਿਸ਼ਾਨ ਇਹਨਾਂ ਨੇ ਮਾਈਕ ਘੁਮਾ ਕੇ ਮੇਰੇ ਟੱਕ ਜਿਹੜਾ ਪਿਆ ਆ ਇਹਨਾਂ ਨੇ ਮਾਈਕ ਨੇ ਮਾਰਿਆ ਹੈ ਜੀ is that true ਭਾਜੀ ਓਕੇ ਕਈ ਵਾਰ ਉਹ ਕਰਨਾ ਪੈਂਦਾ you can do you still have time you can claim today
ਅਸੀਂ ਉਹਨਾਂ ਨੂੰ ਹੁਣ ਜਾ ਕੇ ਫੋਨ ਕਰਨਾ ਜੀ ਉਹਨੂੰ ਕਿ ਸਾਨੂੰ ਪਿਛਲੇ ਮਤਲਬ ਇਹ ਹਿਸਟਰੀ ਦਾ ਵੀ ਤੁਸੀਂ ਕਲੇਮ ਕਰਕੇ ਦਵੋਗੇ ਕਿ ਨਹੀਂ ਦਵੋਗੇ। Oh my goodness, okay, okay. Where did that happen? Where did it happen? ਨਹੀਂ ਐਕਚੁਅਲੀ ਇਹ ਤਾਂ ਮਤਲਬ ਅਸੀਂ ਬਹੁਤ ਲੌਂਗ ਟਾਈਮ ਮਤਲਬ ਉਹਦੇ ਸ਼ੁਗਲ ਦੀ ਗੱਲ ਕਰਦੇ ਆ। ਇਹ ਤਾਂ ਸਾਡੀਆਂ ਰਿਹਰਸਲਾਂ ਦੇ ਉੱਤੇ ਰਿਹਰਸਲਸ ਵੈਨ ਵੀ ਯੂਜ਼ਡ ਟੂ ਡੂ ਰਿਹਰਸਲਸ। I mean, we're going to talk about some of the awards ਤੁਹਾਨੂੰ ਜਿਹੜੇ ਮਿਲੇ from John Peel, you know, the legendary BBC presenter. But before that, Paji, you know, how do you feel about the scene now? ਜੋ ਕੁਝ you know ਆਪਾਂ ਪੁਰਾਣੀਆਂ ਗੱਲਾਂ ਕੀਤੀਆਂ ਪਰ ਜੋ ਕੁਝ ਹੁਣ ਹੋ ਰਿਹਾ ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਹੈ? ਬਸ ਕੀ ਗੱਲ, ਮੈਂ ਤਾਂ ਆਪਾਂ ਕਦੀ ਨਾ ਝੂਠ ਬੋਲਿਆ ਨਾ ਗੱਪ ਮਾਰਨੀ ਹੈ ਤੁਹਾਡੇ ਸ਼ੋਅ ਤੇ। ਮੈਂ ਕਹਿੰਦਾ ਜੋ ਕਰਦੇ ਚੰਗਾ ਕਰਦੇ, ਐਟਲੀਸਟ ਪੰਜਾਬੀ ਨੂੰ ਪ੍ਰਮੋਟ ਤਾਂ ਕਰਦੇ ਆ। ਜਿਹਨੇ ਸਾਡੇ ਬੱਚੇ ਹੁਣ ਕੋਸ਼ਿਸ਼ ਕਰਦੇ ਆ ਕੋਈ ਜਿੱਦਾਂ ਮਰਜ਼ੀ ਹੋਏ, ਚਾਹੇ ਇੰਗਲਿਸ਼ ਬੋਲ ਕੇ ਜੋ ਮਰਜ਼ੀ ਵਿੱਚ ਪੰਜਾਬੀ ਬੋਲਦੇ ਆ, ਐਟਲੀਸਟ ਪੰਜਾਬੀ ਤਾਂ ਗਾਉਂਦੇ ਆ ਮਾੜਾ ਮੋਟਾ। ਤੇ ਹੁਣ ਲੋਕੀ ਜੈਲਸ ਬਹੁਤ ਕਰਦੇ ਆ, ਪਤਾ ਜਦੋਂ ਕੋਈ ਨਵੇਂ ਬੰਦੇ ਉਹ ਤਾਂ ਉੱਠਦੇ ਆ 50% ਬੰਦੇ ਹੁੰਦੇ ਵੇ ਜਿਹੜੇ ਕਿ ਜੈਲਸ ਕਰਨੀ ਯਾਰ ਉਹ ਗੰਦ ਪਾਤਾ ਯਾਰ ਤੂੰ ਆ ਕੀ ਕਰ। ਸਾਨੂੰ ਬਥੇਰੇ ਨੇ ਕਿਹਾ, ਸਾਨੂੰ ਇੰਡੀਆ ਤੋਂ ਬਹੁਤ ਟੈਲੀਫੋਨ ਆਇਆ ਜੀ ਤੁਸੀਂ ਕੀ ਇੰਗਲੈਂਡ 'ਚ ਗੰਦ ਪਾਈ ਜਾਂਦੇ ਯਾਰ, ਉੱਥੇ ਹੋਏ ਕਰੀ ਜਾਂਦੇ। ਹੁਣ ਸਾਰਾ ਇੰਡੀਆ ਹੋਏ ਕਰਨ ਡਿਆ। ਹਾਂਜੀ, ਤੇ ਇਸ ਕਰਕੇ ਬੱਚਿਆਂ ਨੂੰ ਇਹੀ ਸਾਡਾ ਕਹਿਣਾ ਵੀ ਪਰਵਾਹ ਕਰਨ ਦੀ ਲੋੜ ਨਹੀਂ, ਫੱਟੇ ਚੱਕੀ ਜਾਓ, ਪਿੱਛੇ ਮੁੜ ਕੇ ਨਹੀਂ ਦੇਖਣਾ, ਗਾਂ ਦੇਖੋ, ਪ੍ਰਮੋਟ ਕਰੋ ਪੰਜਾਬੀ ਨੂੰ, ਪਲੱਸ ਆਪਣਾ ਖਿਆਲ ਜ਼ਰੂਰ ਰੱਖੋ, ਮਿਹਨਤ ਜ਼ਰੂਰ ਕਰੋ। ਸਭ ਤੋਂ ਵੱਡੀ ਚੀਜ਼ ਇਹ ਹੈ। ਜੱਸੀ ਭਾਈ ਤੁਸੀਂ ਕਹਿਣ ਲੱਗੇ ਇਸ ਕੋ? ਹਾਂਜੀ, ਮੈਂ ਹੁਣ ਜਿੱਦਾਂ ਮਤਲਬ ਅਸੀਂ ਇੰਡੀਆ ਹੁਣ ਜਾਂਦੇ ਹਾਂ ਉੱਥੇ ਹਨਾ, ਮਤਲਬ ਅੱਜ ਜਾ ਕੇ ਅਸੀਂ ਉੱਥੇ ਇਹੀ ਸੋਚਦੇ ਹਾਂ ਜਦੋਂ ਅਸੀਂ ਉੱਥੇ ਹੁਣ ਪ੍ਰੋਗਰਾਮ ਦੇਖਦੇ ਹਾਂ ਸਟੇਜਾਂ ਦੇ ਉੱਤੇ ਕੀ ਹੋ ਰਿਹਾ, ਜਿੱਥੇ ਕਿ ਸਾਡਾ ਮੇਨ ਕਲਚਰ ਆ ਜਿੱਥੋਂ ਅਸੀਂ ਆਏ ਹਾਂ। ਅਸੀਂ ਇੱਥੇ ਬੈਠੇ ਕਲਚਰ ਨੂੰ ਪ੍ਰਮੋਟ ਕਰ ਰਹੇ ਹਾਂ, ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਿੱਥੇ ਸਾਡਾ ਕਲਚਰ ਸ਼ੁਰੂ ਹੋਇਆ ਉੱਥੋਂ ਤਾਂ ਖਤਮ ਹੋ ਰਿਹਾ ਉਹ। ਕਿਉਂਕਿ ਤੁਸੀਂ ਵੀ ਦੇਖਦੇ ਹੋ ਵਿਆਹ ਸ਼ਾਦੀਆਂ ਤੇ ਜਾ ਕੇ ਤੇ ਜਿੰਨਾ ਅਸੀਂ ਹਜੇ ਇੱਥੋਂ ਸ਼ਰਮਦੇ ਆ, ਬਾਹਰ ਕੰਟਰੀਆਂ 'ਚ ਰਹਿੰਦੇ ਹੋਣ ਦੇ ਬਾਵਜੂਦ ਸਾਨੂੰ ਸ਼ਰਮ ਆਉਂਦੀ ਹੈ ਉੱਥੇ ਜਾ ਕੇ, ਪਰ ਉੱਥੇ ਲੋਕਾਂ ਨੂੰ ਮਤਲਬ ਕੋਈ ਇਹ ਨਹੀਂ ਹੈ ਔਰ ਮੂਹਰੇ ਬਹਿ ਕੇ ਦੇਖਦੇ ਨੇ ਉਹ ਨਾਚ ਜੋ ਹੋ ਰਹੇ ਨੇ ਸਟੇਜਾਂ ਦੇ ਉੱਤੇ। ਕਰਨ ਨੂੰ ਬਿਜ਼ਨਸ ਕਰਨ ਲਈ ਅਸੀਂ ਵੀ ਇੱਥੇ ਅੱਜ ਤੋਂ 20 ਸਾਲ ਪਹਿਲਾਂ ਇਹ ਚੀਜ਼ਾਂ ਸ਼ੁਰੂ ਕਰ ਸਕਦੇ ਸੀ, ਸਾਨੂੰ ਵੀ ਬੜੀਆਂ ਅਪਰਚੂਨਿਟੀ ਸੀਗੀਆਂ ਇੱਦਾਂ ਦਾ, ਪਰ ਨਹੀਂ, ਅਸੀਂ ਸੱਚੇ ਔਰ ਸੁੱਚੇ ਤੌਰ ਤੇ ਆਪਣੇ ਜੋ ਵੀ ਪ੍ਰਮੋਟ ਕੀਤਾ ਆਪਣੀ ਬੋਲੀ ਨੂੰ ਔਰ ਗਾਇਆ ਵੀ ਸੱਚੇ ਸੁੱਚੇ ਨਾਲ, ਲਫ਼ਜ਼ ਵੀ ਸੋਚ ਕੇ। ਮੈਨੂੰ ਚੇਤਾ ਸਿੰਪਲ ਹਾਂਜੀ, ਮੈਨੂੰ ਚੇਤਾ ਕਿ ਜਦੋਂ ਅਸੀਂ ਆਫਟਰਨੂਨ ਸ਼ੋਅ ਕਰ ਦਿੰਦੇ ਸੀ, ਹਾਂ, ਸਾਨੂੰ ਸਾਰੇ ਗਰੁੱਪਾਂ ਨੇ ਜਿੱਦਾਂ ਵੱਡੇ ਜਿਹੇ ਸਾਰੇ ਗਰੁੱਪ ਸੀਗੇ, ਸਾਰੇ ਕਹਿੰਦੇ ਯਾਰ ਚੰਗੀ ਗੱਲ ਨਹੀਂ ਕੋਈ ਨਿਆਣੇ ਸਕੂਲ ਨਹੀਂ ਜਾਂਦੇ। ਮੈਨੂੰ ਵੀ ਚਿੱਠੀਆਂ ਆਈਆਂ ਸੀ ਘਰ ਕਰਕੇ, ਮੈਂ ਵੀ ਸਬਸਕ੍ਰਾਈਬ ਕਰਕੇ ਤੁਹਾਡਾ ਅਸੀਂ ਜੋ ਸ਼ੋਅ ਬੰਦ ਕੀਤੇ ਸੀਗੇ, ਬੰਦ ਕਰਤੇ ਸੀ ਵੀ ਇਹ ਚੰਗਾ ਨਹੀਂ ਲੱਗਦਾ, ਹੁਣ ਬੱਚਿਆਂ ਨੂੰ ਰੋਕੀਏ। ਬਿਲਕੁਲ, ਤੇ ਉਸ ਕਰਕੇ ਅਸੀਂ ਤਾਂ ਇਹ ਗੱਲਾਂ ਸੋਚਦੇ ਰਹੇ, ਪਰ ਜਿਹੜਾ ਕੁਝ ਅੱਜ ਹੋ ਰਿਹਾ ਉਹ ਪਤਾ ਨਹੀਂ ਕਿ ਇੰਡੀਆ ਵਿੱਚ ਪਤਾ ਨਹੀਂ ਕੀ ਹੋ ਰਿਹਾ। ਬਟ ਆਈ ਥਿੰਕ ਭਾਜੀ ਦੈਟਸ ਗੁੱਡ ਬਿਕਾਜ਼ ਐਟ ਲੀਸਟ ਤੁਸੀਂ ਆਪਣੇ ਟਾਈਮ ਦੇ ਨਾਲ ਜੋ ਤੁਹਾਡੇ ਹੱਥ ਸੀ ਤੁਸੀਂ ਉਹ ਤੇ ਕੀਤਾ। ਬਿਲਕੁਲ ਜਿੰਨੀ ਜੋਗੀ ਸੀਗੇ ਬੰਦੇ ਕਹਿੰਦੇ। ਦੇਖੋ ਕਈ ਬੰਦੇ ਕਰਦੇ ਆ ਬਿਜ਼ਨਸ ਲਈ, ਜਿਹੜੇ ਬੰਦਾ ਬਿਜ਼ਨਸ ਕਰਦਾ ਨਾ ਉਹ ਅੱਜ ਵੀ ਕਰੂਗਾ, ਉਹ ਉਦੋਂ ਵੀ ਕਰਦਾ ਹੋਊਗਾ ਜਦੋਂ ਸਾਡੇ ਜ਼ਮਾਨੇ 'ਚ ਵੀ ਉਹ ਕਰ ਚੁੱਕੇ ਆ ਉਸ ਵੇਲੇ ਵੀ। ਪਰ ਜੇ ਤੁਸੀਂ ਟਰੂ ਆਪਣੇ ਕਲਚਰ ਨੂੰ, ਆਪਣੇ ਪੰਜਾਬੀਅਤ ਹੋਣ ਦੇ ਨਾਤੇ ਆਪਣੇ ਆਪ ਨੂੰ ਸੱਚਾ ਪੰਜਾਬੀ ਕਹਿੰਦੇ ਹੋ ਨਾ, ਤੁਸੀਂ ਇਹਨਾਂ ਗੱਲਾਂ ਦੇ ਨੇੜੇ ਵੀ ਨਹੀਂ ਜਾਓਗੇ। ਪੈਸੇ ਲਈ ਬੰਦਾ ਉਹੀ ਕੰਮ ਕਰੇਗਾ, ਉਹੀ ਵਿਕੇਗਾ, ਉਹੀ ਕਰੇਗਾ ਜਿਹਨੂੰ ਲੋੜ ਹੋਏਗੀ। ਜੇ ਤੁਹਾਡੇ 'ਚ ਇੰਨੇ ਜਜ਼ਬਾਤ ਹੈਗੇ ਆ ਨਾ ਕਿ ਮੈਂ ਪੰਜਾਬੀ ਆ, ਮੈਂ ਰੁੱਖੀ ਸੁੱਖੀ ਬਹਿ ਕੇ ਮੈਂ ਉੱਥੇ ਵੀ ਖਾ ਸਕਦਾ ਤੇ ਇੱਥੇ ਵੀ ਖਾ ਸਕਦਾ, ਫਿਰ ਤੁਸੀਂ ਇਦਾਂ ਦੇ ਕੰਮ ਨਹੀਂ ਕਰੋਗੇ। Wow, that's amazing. This is Premi living by the principles. I think that's an insight ਸਾਨੂੰ। ਅਸੀਂ ਕੋਈ ਰੱਬ ਨਹੀਂ ਹੈਗੇ, ਅਸੀਂ ਵੀ ਬੰਦੇ ਆ, ਅਸੀਂ ਗਲਤੀਆਂ ਕੀਤੀਆਂ। ਦੂਸਰੀ ਗੱਲ ਇਹ ਆ, ਦੇਖੋ ਮਿਊਜ਼ਿਕ ਵਰਲਡ ਆ, ਅੱਜ ਤੋਂ ਪੁਰਾਣੇ ਆਪਣੇ ਉਸਤਾਦ ਕਿੰਨੀ ਮਤਲਬ ਜਮਲਾ ਜੱਟ ਜੀ ਅੱਜ ਵੀ ਲੋਕੀ ਉਹਨਾਂ ਨੂੰ ਯਾਦ ਕਰਦੇ ਨੇ। ਉਹਨਾਂ ਨੇ ਕਿਹੜਾ ਕਿਸੇ ਮਤਲਬ ਰੈਗੇ ਨਾਲ ਗਾਇਆ ਜਾਂ ਉਹਨਾਂ ਨੇ ਕਿਹੜਾ ਕਿਸੇ ਹੋਰ ਮਿਊਜ਼ਿਕ ਨਾਲ ਗਾਇਆ। ਅੱਜ ਵੀ ਉਹਨਾਂ ਦੇ ਗਾਣੇ ਰੈਗੇ ਦੇ ਵਿੱਚ ਜਾਂ ਨਵੇਂ ਮਿਊਜ਼ਿਕ ਦੇ ਵਿੱਚ ਕਨਵਰਟ ਕੀਤੇ ਜਾਂਦੇ ਨੇ। ਕਿਉਂ ਕੀਤੇ ਜਾਂਦੇ ਨੇ? ਉਹਨਾਂ ਦੀ ਆਪਣੀ ਮਤਲਬ ਇੱਕ ਆਪਣੀ ਹਸੀਅਤ ਸੀ। ਸਾਡੀ ਕੀ ਆ ਹੁਣ, ਅਸੀਂ ਕੀ ਚਾਹੁੰਦੇ ਹਾਂ ਕਿ ਸਾਡੇ ਨਾਲ ਢੋਲ ਵੱਜੇ, ਸਾਡੇ ਨਾਲ ਬਹੁਤ ਸਾਜ਼ ਵੱਜਣ ਤਾਂ ਅਸੀਂ ਮਸ਼ਹੂਰ ਹੋਵਾਂਗੇ, ਸਾਡੇ ਨਾਲ ਕੁੜੀਆਂ ਨੱਚਣ, ਸਾਡੇ ਨਾਲ ਗੋਰੀਆਂ ਨੱਚਣ, ਕਾਲੀਆਂ ਨੱਚਣ, ਅਸੀਂ ਆਪਣਾ ਕਲਚਰ ਹੀ ਭੁੱਲ ਜਾਂਦੇ ਹਾਂ। ਤੁਸੀਂ ਇੱਕ ਗੱਲ ਯਾਦ ਰੱਖਿਓ, ਪੰਜਾਬ ਦੇ ਵਿੱਚ ਇਸ ਵੇਲੇ ਅਸੀਂ ਹਿੰਦੀ ਬੋਲਦੇ ਹਾਂ, ਭਈਆ ਕਦੇ ਪੰਜਾਬੀ ਨਹੀਂ ਬੋਲੇਗਾ। ਸਾਨੂੰ ਇਸ ਚੀਜ਼ ਤੇ ਜਾ ਕੇ ਜਦੋਂ ਅਸੀਂ ਪੰਜਾਬ ਘੁੰਮ ਕੇ ਆਉਂਦੇ, ਇਹਨਾਂ ਚੀਜ਼ਾਂ ਦਾ ਮਤਲਬ ਟੈਲੀਵਿਜ਼ਨ ਤੇ ਕੋਈ ਜ਼ਿਕਰ ਹੀ ਨਹੀਂ ਕਰ ਰਿਹਾ ਅੱਜ ਕੱਲ੍ਹ। ਔਰ ਚਲੋ ਠੀਕ ਹੈ, ਸਾਰਿਆਂ ਨੂੰ ਪੈਸਾ ਆ ਗਿਆ, ਜੋ ਟੀਵੀ ਤੇ ਕੋਈ ਸੱਚਾਈ ਨਹੀਂ ਦਿਖਾ ਰਿਹਾ, ਕੋਈ ਸੱਚਾਈ ਨਹੀਂ। ਇੰਸਟੈਡ ਆਫ ਦੈਟ ਆਈ ਥਿੰਕ ਇਹ ਆਪਣੀ ਹੌਸਪਿਟੈਲਿਟੀ ਆ। ਬਿਕਾਜ਼ ਚਲੋ ਗੱਲ ਲੈ ਲਓ, ਘੜੀ ਦੀ ਗੱਲ ਲੈ ਲਓ, ਇਹ ਤੁਹਾਡੀ ਘੜੀ ਆ, ਠੀਕ ਹੈ ਕਰਕੇ ਮੈਂ ਕਿਹਾ ਭਾਜੀ ਮੇਰਾ ਗੁੱਟ ਸੁਣਨਾ ਲੱਗਦਾ, ਭਾਜੀ ਹੁਣੇ ਕਹਿੰਦੇ
ਆ ਲੈ ਵੀ ਘੜੀ ਲਾ ਕੇ ਲਾ ਰਿਹਾ ਇਸ hospitality ਪਰ ਤੁਸੀਂ ਸਾਡੇ ਮਹਿਮਾਨ ਹੈ ਅੱਜ I know but I think that's why because from the Punjabi point of view ਆਪਾਂ ਇਦਾਂ ਕਰਦੇ ਕਿ ਅਸੀਂ ਆਪਣੇ ਆਪ ਨੂੰ ਅਡਾਪਟ ਕਰ ਲੈਂਦੇ ਆ ਅਗਲੇ ਦੇ ਕਲਚਰ ਤੇ ਪਰ ਸਮਟਾਈਮਸ ਆਪਾਂ ਭੁੱਲ ਜਾਂਦੇ ਮੈਂ ਵੀ ਜੋ ਆਪਾਂ ਕਿਉਂਕਿ ਜਿਹੜੀਆਂ ਇਹ ਗੱਲਾਂ ਸੱਚੀਆਂ ਗੱਲਾਂ ਨਾ ਤੁਹਾਨੂੰ ਟੀਵੀ ਤੇ ਕਦੇ ਨਹੀਂ ਮਿਲਣਗੀਆਂ ਕੋਈ ਡਿਬੇਟ ਕੋਈ ਇਦਾਂ ਦੀ ਕਰਦਾ ਨਹੀਂ ਕੋਈ ਸੁਣਦਾ ਨਹੀਂ ਜਾਂ ਕੋਈ ਦਿਖਾਉਣੀ ਚਾਹੁੰਦਾ ਇਸ ਕਰਕੇ ਜੋ ਟਰੂ ਆ ਅਸੀਂ ਤਾਂ ਤੁਹਾਨੂੰ ਉਹੀ ਅੱਜ ਦੱਸਾਂਗੇ ਕਿ ਸਾਡੀ ਜ਼ਿੰਦਗੀ 'ਚ ਕੀ ਹੋਇਆ ਆਪਾਂ ਕੰਮ ਵੀ ਕਰਦੇ ਸੀ ਘਰ ਬਣਾਏ ਬੈਠੇ ਆ ਆਪਣੀ ਫੈਮਿਲੀ ਦੇ ਵਿੱਚ ਅੱਜ ਤੱਕ ਵੀ ਮਤਲਬ ਕੋਈ ਅਸੀਂ ਵੀ ਉੱਥੇ ਜਾ ਕੇ ਐਸਟੈਬਲਿਸ਼ਡ ਹੋ ਸਕਦੇ ਆ ਅਸੀਂ ਵੀ ਅੱਜ ਵੀ ਸਾਨੂੰ ਮਤਲਬ ਆਫਰਾਂ ਆਉਂਦੀਆਂ ਨੇ ਕੋਈ ਐਸੀ ਗੱਲ ਨਹੀਂ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਨਾਲ ਇੱਕ ਨਾਲ ਫੈਮਿਲੀ ਵੀ ਦੇਖੀ ਨਾਲ ਕੰਮ ਵੀ ਕੀਤਾ ਤੇ ਨਾਲ ਲੋਕ ਸਾਡਿਆਂ ਨੂੰ ਆਪਣੇ ਕਲਚਰ ਨੂੰ ਉੱਚਾ ਮਾਂ ਬੋਲੀ ਨੂੰ ਚੱਕਣ ਦੀ ਖਾਤਰ ਅਸੀਂ ਆਪਣੀ ਸਟਰਗਲ ਆਪਣਾ ਟਾਈਮ ਵੀ ਉਧਰ ਦਿੱਤਾ Wow, that's brilliant. You know, I really enjoyed that. Okay, Paji, so is Premi coming? Are you back? Not that you went away. I mean, when you know, are you coming by the live band? We are in London, right? We are in London. But you want to come back? Okay, forward. Back to Birmingham. Birmingham ਦਾ ਰੋਜ਼ ਜਾਈਦਾ ਯਾਰ ਸੁਖੀ ਸੱਚੀ ਗੱਲ ਤੁਹਾਨੂੰ ਦੱਸ ਦਿੰਦੇ ਆ ਸਾਨੂੰ ਪਿਛਲੇ ਸਾਲ ਤੋਂ ਮਤਲਬ ਇੰਨੇ ਫੋਨ ਆ ਰਹੇ ਨੇ ਕਿ ਤੁਸੀਂ ਕੀ ਨਹੀਂ ਕਰ ਰਹੇ ਪ੍ਰੇਮੀ ਕਿਤੇ ਅਸੀਂ ਤੁਹਾਨੂੰ ਲੋੜ ਆ ਸਾਨੂੰ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਅਸੀਂ ਜਾ ਕੇ ਗਾਉਂਦੇ ਵੀ ਦੋਨੇ ਜਾਣੇ ਜਾਂਦੇ ਆ ਤੇ ਉਹ ਕਹਿੰਦੇ ਆ ਗੀਤ ਗਾਓ ਉਹ ਵੀ ਲਾਈਵ ਵੀ ਕਰ ਦਈਦਾ ਸੀਡੀ ਤੇ ਵੀ ਕਰ ਦਈਦਾ ਲਾਈਵ ਵੀ ਕਰ ਹੁਣ ਪਿੱਛੇ ਤੁਹਾਨੂੰ ਪਤਾ ਵੀ ਉੱਥੇ ਡਰਬੀ ਕਰਕੇ ਆਇਆ ਸੀ ਹੁਣ ਇੱਕ ਹੋਰ ਬੁਕਿੰਗ ਆ ਗਈ ਹੁਣ ਗੁਰਦਾਸ ਮਾਨ ਭਾਜੀ ਉਹਨਾਂ ਦੇ ਨਾਲ ਵੀ ਸਾਨੂੰ ਉਹੀ ਜਿਨ੍ਹਾਂ ਨੇ ਮੰਗਾਇਆ ਉਹੀ ਬੁੱਕ ਕਰਨਾ ਚਾਹੁੰਦੇ ਨੇ ਮੇਰਾ ਕਹਿਣ ਦਾ ਮਤਲਬ ਸਭ ਤੋਂ ਪਹਿਲਾ ਸ਼ੋਅ ਗੁਰਦਾਸ ਮਾਨ ਜੀ ਨਾਲ ਸਾਡਾ ਹੀ ਟੂਡਰੋ ਦੇ ਵਿੱਚ ਇਸ ਕੰਟਰੀ 'ਚ ਹੋਇਆ ਸੀ ਬਹੁਤ ਪੁਰਾਣੀ ਗੱਲ ਕਰਦੇ ਆ ਔਰ ਅੱਜ ਵੀ ਉਹੀ ਜਿਹੜੇ ਪ੍ਰਮੋਟਰ ਨੇ ਕਹਿ ਰਹੇ ਨੇ ਕਿ ਤੁਸੀਂ ਉਹਨਾਂ ਨਾਲ ਸ਼ੋਅ ਕਰਨਾ ਸੋ ਕਹਿਣ ਦਾ ਮਤਲਬ ਇਹ ਆ ਕਿ ਪਿਆਰ ਸਾਨੂੰ ਜੋ ਆ ਸਾਨੂੰ ਭੈਣ ਭਰਾਵਾਂ ਬਜ਼ੁਰਗਾਂ ਮਾਤਾਵਾਂ ਦਾ ਅੱਜ ਵੀ ਉਹੀ ਮਿਲ ਰਿਹਾ ਜਿਹੜਾ ਕਿ ਸਾਨੂੰ ਸ਼ੁਰੂਆਤ ਪਰ ਭਾਜੀ ਮੈਂ ਤੁਹਾਨੂੰ ਇੱਥੇ ਇੱਕ ਗੱਲ ਕਹੂੰਗਾ ਮੇਰੇ ਵੱਲੋਂ ਜਾਣ ਕੇ ਜੇ ਮੈਨੂੰ ਕੁਝ ਪਤਾ ਹੈ ਤਾਂ I think you should keep the Premi sound. Don't ever think ਕਿ ਅਸੀਂ ਆਪਣੇ ਨਵੇਂ ਬੱਚਿਆਂ ਵਾਸਤੇ ਅਸੀਂ ਚੇਂਜ ਨਹੀਂ ਕੀਤਾ ਇਸੇ ਕਰਕੇ ਅਸੀਂ ਕੁਆਇਟ ਮਤਲਬ ਕੋਈ ਐਲਬਮ ਸਾਨੂੰ ਕਹਿੰਦੇ ਸਾਨੂੰ ਬੜੀਆਂ ਆਫਰਾਂ ਆਈਆਂ ਨੇ ਸਾਨੂੰ ਕੰਪਨੀ ਇੰਡੀਆ ਤੋਂ ਵੀ ਆਈਆਂ ਨੇ ਕਿ ਤੁਹਾਨੂੰ ਰੀਮਿਕਸ ਕਰ ਦਈਏ ਤੁਹਾਨੂੰ ਅਸੀਂ ਕਹਿੰਦੇ ਨਾ ਆਹ ਦੇਖੋ ਜਿੰਨੀ ਅਸੀਂ ਮਿਹਨਤ ਕੀਤੀ ਆਪਣੇ ਕਲਚਰ ਲਈ ਬੱਚਿਆਂ ਲਈ ਜਿਹੜੇ ਸਾਡੇ ਸਿੰਪਲ ਲਫ਼ਜ਼ ਨੇ ਉਹ ਉਦਾਂ ਹੀ ਰਹਿਣ ਦਿਓ ਸਾਨੂੰ ਕੋਈ ਲੋੜ ਨਹੀਂ ਹੈਗੀ ਆਹ ਤੁੰਬੀ ਦੇ ਉੱਤੇ ਆਪਾਂ ਮਤਲਬ ਉਹ ਜਮਲਾ ਜਾਟੀ ਛੱਡ ਗਏ ਨੇ ਤੇ ਆਪਾਂ ਜਿੰਨੇ ਰਮਤ ਆਇਆ ਸੀ ਉਹਨਾਂ ਦੀ ਐਲਬਮ ਵਿੱਚ ਵਜਾਈ ਮਹਿੰਦਰ ਕਪੂਰ ਇੱਕ ਤੁਣ ਕੇ ਤਾਰਾ ਉਹਦੇ ਵਿੱਚ ਵਜਾਈ ਇਹੀ ਤੁੰਬੀ ਵੱਜੀ ਹੋਈ ਹੈ ਸੋ ਆਪਾਂ ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ 10 ਸਾਜ਼ ਇਕੱਠੇ ਕਰਕੇ ਵਜਾ ਦਈਏ ਤੇ ਫਿਰ ਅਸੀਂ ਮਸ਼ਹੂਰ ਹੋ ਜਾਣਾ ਇੱਕੋ ਹੀ ਸਾਜ਼ ਹੈ ਇਹੀ ਬਹੁਤ ਹੈ ਢੋਲ ਤੇ ਤੁੰਬੀ ਉਹ ਹੋਵੇ ਤੇ ਪੰਜਾਬੀ ਦਾ ਤਾਂ ਹੋਰ ਮੈਨੂੰ ਲੱਗਦਾ ਤੀਸਰਾ ਸਾਜ਼ ਹੈ ਲੋੜ ਇਨ ਸਪੈਸ਼ਲੀ ਹੈ ਓਕੇ ਭਾਜੀ sorry to cut you off because I want to ਮੇਰੇ ਵੀ ਦਿਲ 'ਚ ਕਈ ਗੱਲਾਂ ਮੈਂ ਤੁਹਾਨੂੰ ਪੁੱਛਣੀਆਂ okay so first of all let's talk about this award I mean hopefully it doesn't reflect onto the camera I mean John Peel the BBC he's written a book as well ਔਰ ਉਸ book ਦੇ ਵਿੱਚ ਇੱਕ ਤੁਹਾਡਾ ਜ਼ਿਕਰ ਕੀਤਾ ਉਹਨੇ ਪ੍ਰੇਮੀ ਅਸੀਂ ਨਾ ਇਹਨੂੰ ਲੱਕੀ ਸੀਗੇ ਅਸੀਂ ਪਹਿਲੇ ਹਮਸਮਤ ਗਾਉਂਦੇ ਸੀਗੇ ਤੇ ਪੀਲ ਹੋਣੀ ਉੱਥੇ ਆਏ ਸੀਗੇ ਤੇ ਉਹਨਾਂ ਨੇ ਸਾਡਾ ਸ਼ੋਅ ਦੇਖਿਆ ਤੇ ਬਾਅਦ ਸਾਡੀ ਕੰਪਨੀ ਨੂੰ ਟੈਲੀਫੋਨ ਕੀਤਾ ਮਾਟੀ ਟਾਊਨ ਨੂੰ ਇਹ ਕਹਿੰਦੇ ਯਾਰ ਮੁੰਡੇ ਸਾਨੂੰ ਮੈਨੂੰ ਚਾਹੀਦੇ ਆ ਤੇ ਤੂੰ ਆ ਸਕਦੇ ਸਟੂਡੀਓ ਵਿੱਚ ਅਸੀਂ ਸਾਰਾ ਗਰੁੱਪ ਲੈ ਕੇ ਆਏ ਜੀ 4 ਗਾਣੇ ਕੀਤੇ ਸੀ ਜੀ ਲਾਈਵ ਰਿਕਾਰਡਿੰਗ ਤੇ ਉਸ ਤੋਂ ਬਾਅਦ ਚ ਮੈਨੂੰ ਚੇਤਾ ਮੈਂ 10 ਵਜੇ ਇੱਕ ਵਾਰੀ 10 o'clock at night ਇਹ ਗਾਣਾ ਚੱਲਣ ਡਿਆ ਨੱਚਦੀ ਗੁੱਤ ਖੁੱਲ ਗਈ ਜਾਗੋ ਆਇਆ ਉਹਨੇ ਸਾਰੇ ਗਾਣੇ ਇੱਕ ਦਿਨ ਲਾਤੇ ਜੀ ਸਾਰੇ in his show BBC ਤੇ BBC 1 ਰੇਡੀਓ 1 ਤੇ ਉਹਨਾਂ ਨੇ ਇੰਨਾ ਸਾਨੂੰ ਪਿਆਰ ਦਿੱਤਾ ਬਾਅਦ ਸਾਨੂੰ ਫਿਰ ਅਵਾਰਡ ਦੇਣ ਆਏ ਜੀ ਆਪ ਖੁਦ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਦੈਟਸ ਬ੍ਰਿਲੀਅੰਟ ਭਾਜੀ ਮੈਨੂੰ ਸਭ ਤੋਂ ਤੁਹਾਡੀ ਵੱਡੀ ਗੱਲ ਅੱਜ ਇਹ ਚੰਗੀ ਲੱਗੀ ਤੁਹਾਡੀ ਸਿੰਪਲਿਸਿਟੀ you know that's the best thing I really enjoyed that ਗੱਲ ਸੁਣ and you pujia from India ਸੁੱਕੀ ਗੱਲ ਸੁਣ ਪਤਾ ਕੀ ਗੱਲ ਹੈ ਇੱਥੇ ਕੱਲ ਨੂੰ ਪਟਾਕਾ ਪੈ ਗਿਆ ਬੰਦੇ ਦਾ ਕੁਛ ਨਹੀਂ ਨਾਲ ਲੈ ਕੇ ਜਾਣਾ ਸਿਰ ਪਿਆਰ ਲੈ ਕੇ ਜਾਣਾ ਨਾਲ ਜੀ ਇਸ ਕਰਕੇ ਸਾਡਾ ਤਾਂ ਇਹੀ ਆ ਪ੍ਰੇਮੀ ਨਾਂ ਰੱਖਿਆ ਅਸੀਂ ਪ੍ਰੇਮ ਕਰਦੇ ਆ ਔਰ ਤੁਸੀਂ ਸਾਡੇ ਮਹਿਮਾਨ ਆ ਸਾਡਾ ਫਰਜ਼ ਬਣਦਾ ਦੇਖੋ ਜਿੰਨਾ ਸਾਨੂੰ ਪਿਆਰ ਮਿਲਿਆ ਸਾਡੇ ਭੈਣ ਭਰਾਵਾਂ ਤੋਂ ਸਾਡੇ ਅਸੀਂ ਸਰੋਤੇ ਅਸੀਂ ਕਦੇ ਵੀ ਸਟੇਜ ਨਹੀਂ ਕਹਾ ਸਾਡੇ ਸਰੋਤੇ ਕਿੰਨੇ ਨੇ ਜੀ ਅਸੀਂ ਕਹਾ ਸਾਡੇ ਭੈਣ ਭਰਾ ਨੇ ਉਹਨਾਂ ਦੀ ਖਾਤਰ ਹੀ ਅੱਜ ਤੱਕ ਸਾਡਾ ਨਾਮ ਵੱਜ ਰਿਹਾ ਹੈ ਸਰੋਤੇ ਹੁੰਦੇ ਉਹਦੇ ਜਿਹੜਾ ਕੋਈ ਬਹੁਤ ਵੱਡਾ ਆਪਣੇ ਆਪ ਨੂੰ ਪਹਿਲਾਂ ਆਪ ਕਹੇ ਮੈਂ ਬਹੁਤ ਵੱਡਾ ਮੇਰੇ ਇੰਨੇ ਸਰੋਤੇ ਆ ਸਾਡਾ ਕੋਈ ਸਾਡੇ ਭੈਣ ਭਰਾ ਨੇ ਓਕੇ ਥੈਂਕ ਯੂ ਵੈਰੀ ਮਚ ਭਾਜੀ ਜੱਸੀ ਭਾਜੀ ਹੁਣ ਤਾਂ ਦੱਸ ਦਿਓ HS ਨਹੀਂ ਤਾਂ ਫਿਰ ਮੈਂ ਤੁਹਾਨੂੰ HS ਤਾਂ ਵੀ ਕਹਿਣ ਲੱਗ ਪਿਆ ਕੋਈ ਆਪਣੇ ਉਹ ਵੀ ਆਪਣੇ ਬੰਦੇ ਆ ਜੀ ਨਹੀਂ ਭਾਈ HS ਹੁਣ ਤਾਂ ਦੱਸ ਦਿਓ ਭਾਈ ਹੁਣ ਲੁੱਕ ਇਜ਼ ਦ ਸ਼ੋ ਐਵਰੀਬਾਡੀਜ਼ ਬੀਨ ਵੇਟਿੰਗ ਫॉर ਮੇਰੇ ਚਾਚੇ ਦਾ ਮੁੰਡਾ ਨਾ ਹਰਨੇਕ ਸੀ ਤੇ ਮੇਰਾ ਨਾਮ ਰੱਖਦਾ ਹਰਮੇਸ਼ ਸਿੰਘ ਜੀ ਹਰਮੇਸ਼ ਸਿੰਘ ਦੈਟਸ ਬਿਊਟੀਫੁਲ
Bada nice, but I think Premi Jaws suits you better. Paji, thank you so much. Thank you. ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੀ hospitality ਦਾ। ਸੁੱਕੀ ਤੁਸੀਂ ਸਾਨੂੰ ਚਾਹ ਪਾਣੀ ਪਿਲਾਇਆ, ਭੁਜੀਆ ਖਿਲਾਇਆ। ਅਜੇ ਤੱਕ ਖਿਲਾਇਆ ਨਹੀਂ ਕੁਝ ਵੀ। ਅਸੀਂ ਤਾਂ ਬਾਅਦ ਖਿਲਾਉਣਾ ਤੁਹਾਨੂੰ। Oh, ਠੀਕ ਹੈ। Thank you very much, Paji, for UK Bhangra. Thank you very much for tuning into UK Bhangra culture, and this is the one and only Premi. Gonna give me a bit of jump. Paji, ਉਹ piece ਮੈਨੂੰ ਵਜਾ ਕੇ ਜਿਹੜਾ ਤੁਸੀਂ ਕੀਤਾ ਨਹੀਂ ਸੀ live sort of recording, ਆਜੋ ਹਾਂਜੀ ਕੁਲਜੀਤ ਭਮਰਾ ਸਾਹਿਬ ਵੀ ਆ ਗਏ, ਹਾਂਜੀ ਹਾਂਜੀ ਸੁਖੀ ਬਾਟ ਵੀ ਆ ਗਿਆ, ਸੁਖੀ ਬਾਟ ਆ ਗਿਆ, ਸਾਰੇ ਆ ਗਏ, ਲਓ ਜੀ jump away with that. ਵੀ ਹੋਣੀ ਚਾਹੀਦੀ ਹੈ। It's all yours. ਸੁੱਕੀ ਬਾਠ ਅੱਜ ਬਰਮੀ ਗਮ ਤੋਂ ਇੱਥੇ ਆਇਆ ਨੀ, ਇੰਨਾ ਸੋਹਣਾ ਨੱਚਣਾ ਤੈਨੂੰ ਕਿਨੇ ਸਿਖਾਇਆ ਨੀ, ਓ ਇੰਨਾ ਸੋਹਣਾ ਨੱਚਣਾ ਤੈਨੂੰ ਕਿਨੇ ਸਿਖਾਇਆ